जेर आपां कढ़ाई ना ते उहदा फिर कोई साइड इफेक्ट नहीं नहीं साइड इफेक्ट नहीं पे उही ते गल है ना वो आपां वधिया जानकारी आ उह एक ठीक है वी जे हुण आपां इहदी जेर कढ़ा लैंदे इहदे इनफेक्शन कुछ नहीं करिया असीं बस टीका इंजेक्शन लाया सी एक नवजोत ब्राड एक्स अज आपां चले सीगे मान डेयरी फार्म तीन चक दे विच जिहदे ओनर दा नाम बाई जसमीत सिंह मान है ते अज आपां बाई नाल गलबात करनी आ अपने बदलदे मौसम दे बारे च है ना भी हुण गर्मियां दा टाइम आई जांदा भी पशुआं ते इहदा की साइड इफेक्ट पैंदा इह सारियां गल्लां आपां वीडियो च करांगे ते बाकी मेन गल अपनी अज मेन टॉपिक रहना पशुआं दी जेर वाला है ना भी पशुआं दे जिन्हां दी जेर नहीं पैंदी उह किवें पऊगी छेती भी उहनूं छेती जेर पवाउण वास्ते की करना चाहीदा आपां वेख्या भी कई वारी आपां पशुआं दी जेर कढ़ा भी दिंदे आ भी वह सही तरीका है या वह गलत है या वह कोई होर भी इलाज है भी जो आप डॉक्टर को सदना ही ना पवे तो दूजा जोड़ा आप कह दें अपने कई कई मिथां भी होंगे है ना भी जे पशु अपना जेर खा गया कि नुकसान ना हो जाए तो यह सारिया गल् सारे डाउट है जोड़े ये आप अपनी वीडियो के अच्छ चर्चा करनी है इन्होंने डाउटा तो बने रहो तुम वीडियो के जे वधिया लगी तो इनू शेयर जरूर कर दौ तो चलते हैं आप मान डेयरी फार्म के लो जी हुण आपां पहुँच गए हैं मान डेयरी फार्म तीन चक दे विच ते आपां गलबात करांगे बाई जसमीत सिंह मान नाल जिहड़े कि धारां कढ़ी जांदे आ सब तो पहला तां बाई जी सत श्री अकाल बाई जी सारे दर्शकां नूं जिहड़े अपना चैनल वेखदे आ ते वीरां नूं भैणां नूं भरावां नूं किसानां नूं सारिआं नूं सत श्री अकाल एक बार फिर स्वागत है थोड़ा आपां थोड़े कोले थोनू पता है दूजी बार तीजी बार आ गए स्वागत जी असीं थोड़ा करदे हां जिहड़ा तुसीं मतलब भी सानू इन्ना माण महसूस करदे हां साडे ते भी ते मतलब भी गल्लां-बातां करन आउणे आ असीं थोड़े ते समझदे हां भी चंगी गल है भी हरेक नूं इह मौका मिल जाए है ना हाँ जी ते आपां अज गल्लबात करनी है जिवें हुण गर्मियां आई जांदियां है ना हाँ जी हाँ जी ते विच दी अपने ठंड भी हो जांदी है मौसम इक भांता है नहीं हाँ जी हाँ जी ते इस मौसम दे विच पशुआं दा फिर रख रखाव किवें भी अड तरीके तो रखना पैंदा जिवें बीमारियां नवें टाइप दियां ही आउंदियां हुण बिल्कुल बिल्कुल हजे तिकर तां भाई जी उन्ना कोई गर्मी दा कोई इन्ना प्रभाव अपने पशुआं दे तां नहीं हजे तिकर आया हाँ जी ते जिन्ना क मन लो भी पहलां दुध दई जांदे सी किलो दो किलो तां इधर उधर हुंदा ही रहिंदा अपने मौसम ठंडा हो गया जिम्मे बरसात पै गए कई थावां ते उहदे कारण मतलब मौसम कई जगह ते ठंडा हो गया ते अपने उहदा बहुत फायदा हो गया पशुआं नूं बहुत फायदा हो गया उस चीज का गर्मी विच दी तां बहुत हो गई सी विच दी बहुत गर्मी हाँ पर इन्ना प्रभाव हजे तिकर गर्मी दा अपने पशुआं ते हजे पिया नहीं गा ते बाई जी जिवें आपां पिछली दिने पंजाब चों गाइयां लिआंदियां सी हाँ जी हाँ जी ते उन्हां ते कोई गर्मी दा इफेक्ट आया अपने फिर नहीं वीर जी अपने आह जिवें दो गावां फार्म चों लिआंदियां वधिया ब्रीड दीआं गावां है अच्छा केड़ी ब्रीड दीआं गावां चंगे सीमन दीआं एबीएस सीमन दीआं खुद इन्हां दे मतलब इस गां दे तां अगे जिहड़ी बच्छी आई है उह 50053 दी बच्छी है रिकॉर्डेड है इहदी इहदा इहदा आपदा खुद रिकॉर्ड तां खैर आपणे हजे तिकर नहीं लिआ बई आपणा जानकार लवांगे उतों जाणा उहनां दे आपणा फार्म ते दुरीअर जाणा है ते आपां दस्सांगे वीडियो जरूर है ना ते हजे तिकर इहनां ते गर्मी दा कोई असर नहीं पिआ जिवें जिन्ना क पहलां देई जांदे सी ना 35-36 लीटर दिंदी सी पहलां भी ते हुण भी उहनां देई जांदी है थोड़ा जिहा की हो जांदा ना इक वारी जिवें नवां पशु ਆਪਾਂ ਲੈ ਕੇ ਆਉਣੇ ਆ ਤੇ ਉਹ ਥੋੜਾ ਜਿਹਾ ਕਿ ਜਿਵੇਂ 40 ਲੀਟਰ ਦੀ ਕੈਪੈਸਿਟੀ ਸੀਗੀ ਇਸ ਗਾਂ ਦੀ ਇਹਦੀ 40 ਲੀਟਰ ਸੀਗੀ ਸੀਗੀ ਪਰ ਆਪਣੇ ਕੀ ਹੈ ਜਿਵੇਂ ਖਾਣ ਪਾਣ ਚੇਂਜ ਹੋ ਜਾਂਦਾ ਹੈ ਜਿਵੇਂ ਉੱਥੋਂ ਦਾ ਖਾਣ ਪਾਣ ਤੇ ਆਪਣੇ ਖਾਣ ਪਾਣ ਤੇ ਫਿਰ ਮੌਸਮ ਵੀ ਚੇਂਜ ਹੈ ਠੀਕ ਹੈ ਤੇ ਜਗ੍ਹਾ ਸਾਰੀ ਚੀਜ਼ ਦਾ ਫਰਕ ਪੈ ਜਾਂਦਾ ਉਹਦਾ ਕਰਕੇ ਕੋਈ 5-4 ਲੀਟਰ ਦਾ ਤਾਂ ਇੱਧਰ ਉੱਧਰ ਉਹ ਪਹਿਲੇ ਗੇੜੇ ਪੈ ਜਾਂਦਾ ਹੁਣ ਅਗਲੇ ਸੂ ਇਹ ਕੁਛ ਪਸ਼ੂ ਉਪਰਾ ਵੀ ਕਰ ਲੈਂਦਾ ਕਰ ਜਾਂਦਾ ਹੁਣ ਅਗਲੇ ਗੇੜੇ ਇਹ 40+ ਜਾਣਗੀਆਂ ਠੀਕ ਹੈ ਦੋਵੇਂ ਗਾਵਾਂ 40+ ਜਾਣਗੀਆਂ
ਠੀਕ ਹੈ ਜੀ ਪੂਰੀ ਉਮੀਦ ਹੈ ਤੇ ਆ ਗਾਂ ਵੀ ਹੁਣ ਇਹਦੇ ਜੇਰ ਦੀ ਸਮੱਸਿਆ ਆ ਗਈ ਸੀ ਜਿਵੇਂ ਤੁਹਾਨੂੰ ਦੱਸਿਆ ਸੀ ਜਿਹੜੀ ਆ ਡੱਬੀ ਗਾਂ ਆਪਣੀ ਚਿੱਟੀ ਆ ਚਿੱਟੀ ਡੱਬੀ ਠੀਕ ਇਹਦੇ ਇਹਦੇ ਜੇਰ ਦੀ ਸਮੱਸਿਆ ਆ ਗਈ ਸੀ ਵੀ ਜੇਰ ਨਹੀਂ ਪਈ ਤੇ ਸਾਨੂੰ ਡਰ ਸੀਗਾ ਵੀ ਪਹਿਲਾਂ ਆਪਣੀ ਜੇਰ ਦੇ ਕਾਰਨ ਇੱਕ ਗਾਂ ਮਰ ਗਈ ਸੀ ਹਾਂ ਹਾਂ ਸਾਨੂੰ ਡਰ ਸੀਗਾ ਵੀ ਐਤਕੀ ਵੀ ਦਿੱਕਤ ਆਊਗੀ ਪਰ ਵਾਹਿਗੁਰੂ ਨੇ ਲਾਜ ਰੱਖੀ ਤੇ ਆਪਾਂ ਗੱਲ ਕਰੀ ਸੀ ਉਹਨਾਂ ਨਾਲ ਆਪਣੇ ਡੇਅਰੀ ਫਾਰਮ ਔਲਖ ਡੇਅਰੀ ਫਾਰਮ ਅੰਕਲ ਉਹਨਾਂ ਨੇ ਦੱਸਿਆ ਵੀ ਤੁਸੀਂ ਆਹ ਟ੍ਰੀਟਮੈਂਟ ਕਰੋ ਤੁਸੀਂ ਜੇਰ ਕਢਾਉਣੀ ਨਹੀਂ ਅੱਛਾ ਤੇ ਫਿਰ ਆਪਾਂ ਹਾਂ ਡਾਕਟਰ ਤੋਂ ਜੇਰ ਆਪਾਂ ਕਢਾਈ ਨਾ ਤੇ ਉਹਦਾ ਫਿਰ ਕੋਈ ਸਾਈਡ ਇਫੈਕਟ ਨਹੀਂ ਨਹੀਂ ਸਾਈਡ ਇਫੈਕਟ ਨਹੀਂ ਪਿਆ ਉਹੀ ਤਾਂ ਗੱਲ ਆ ਨਾ ਉਹ ਆਪਾਂ ਵਧੀਆ ਜਾਣਕਾਰੀ ਆ ਉਹ ਇੱਕ ਠੀਕ ਹੈ ਵੀ ਜੇ ਹੁਣ ਆਪਾਂ ਇਹਦੀ ਜੇਰ ਕਢਾ ਲੈਂਦੇ ਇਹਦੇ ਇਨਫੈਕਸ਼ਨ ਬਣ ਜਾਂਦਾ ਬੱਚੇ ਦਾ ਨਹੀਂ ਦੇ ਅੰਦਰ ਨਹੀਂ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿਹੜੇ ਆਪਾਂ ਆਪਾਂ ਹੁਣ ਪਿੰਡਾਂ 'ਚ ਪਸ਼ੂ ਰੱਖਦੇ ਆ ਨਾ ਘਰੇਲੂ ਜਿਵੇਂ ਆਪਣੇ ਅਸੀਂ ਵੀ ਰੱਖਦੇ ਆ ਵੀ ਆਪਾਂ ਹੁਣ ਜੇਰ ਕਢਾਤੀ ਉਹਦੇ ਨਾਲ ਵੀ ਕੋਈ ਪਸ਼ੂ 'ਚ ਇਫੈਕਟ ਪੈ ਜਾਂਦਾ ਕਈ ਵਾਰੀ ਕੀ ਹੈ ਅਸਲ ਤਾਂ ਪੂਰਾ ਦੁੱਧ ਵੀ ਨਹੀਂ ਦਿੰਦਾ ਪਸ਼ੂ ਅਸੀਂ ਤਾਂ ਰਿਜ਼ਲਟ ਕੱਢ ਲਿਆ ਦੁੱਧ ਨਹੀਂ ਦਿੰਦਾ ਨਹੀਂ ਦਿੰਦਾ ਇਹ ਤਾਂ ਮੈਨੂੰ ਵੀ ਪਤਾ ਤੇ ਫੇਰ ਦੂਜੀ ਗੱਲ ਆ ਉਹ ਇਨਫੈਕਸ਼ਨ ਅੰਦਰ ਬੱਚੇ ਦਾ ਨਹੀਂ ਦੇ ਇਨਫੈਕਸ਼ਨ ਹੋ ਜਾਂਦਾ ਹੱਥਾਂ ਨਾਲ ਕਿਉਂ ਵਾਰੀ ਵਾਰੀ ਟਾਈਮ ਵੀ ਲੱਗ ਜਾਂਦਾ ਜਿਆਦਾ ਕੱਢਣ ਤੇ ਤੇ ਫਿਰ ਅੰਦਰ ਜ਼ਖਮ ਵੀ ਬਣ ਜਾਂਦੇ ਆ ਵੀ ਬਣ ਜਾਂਦੇ ਇਹ ਦੇ ਕੁਝ ਨਹੀਂ ਕਰਿਆ ਅਸੀਂ ਬਸ ਟੀਕਾ ਇੰਜੈਕਸ਼ਨ ਲਾਇਆ ਸੀ ਇੱਕ ਤੇ ਚੌਥੇ ਦਿਨ ਜੇਰੇ ਨੇ ਸਾਰੀ ਦੀ ਸਾਰੀ ਸੱਟੀ ਇਹ ਤੇ ਫਿਰ ਪਸ਼ੂ ਤੰਗ ਵੀ ਨਹੀਂ ਹੁੰਦਾ ਕੋਈ ਦਿੱਕਤ ਨਹੀਂ ਆਈ ਕੋਈ ਦੁੱਧ ਤੇ ਅਸਰ ਨਹੀਂ ਪਿਆ ਕੋਈ ਹੁਣ ਮੰਨ ਲਓ ਹੁਣ ਕੋਈ ਦਿੱਕਤ ਨਹੀਂ ਆਈ ਫਿਕਰ ਹੈ ਮੰਨ ਲਓ ਵੀ ਇਹਨੂੰ ਹੋ ਗਏ ਇਹ 21 ਜਨਵਰੀ 22 ਜਨਵਰੀ ਦੀ ਸੂਈ ਵੀ ਹੈ ਅੱਛਾ 21 22 ਜਨਵਰੀ ਹਾਂ ਤੇ ਹੁਣ ਇਹ ਬਸ 5-4 ਦਿਨਾਂ 'ਚ ਇਹ ਗੱਭਣ ਹੋ ਜੂਗੀ 5-7 ਦਿਨਾਂ 'ਚ ਹੀਟ 'ਚ ਆ ਜੂਗੀ ਇਹਦੇ ਲੱਛਣ ਥੋੜ੍ਹੇ ਥੋੜ੍ਹੇ ਨਾ ਠੀਕ ਹੋਣ ਲੱਗ ਗਏ ਤੇ ਕੋਈ ਦਿੱਕਤ ਨਹੀਂ ਇਹ ਦੁੱਧ ਤੇ ਬੁਰਾ ਅਸਰ ਨਹੀਂ ਪੈਣਾ ਨਹੀਂ ਜਿਹੜਾ ਤੁਸੀਂ ਆਪਣੇ ਇੰਜੈਕਸ਼ਨ ਦੱਸਿਆ ਇਹ ਕਿਹੜਾ ਇੰਜੈਕਸ਼ਨ ਹੈ ਤੇ ਐਕਸੀਡ ਇੰਜੈਕਸ਼ਨ ਹੈ ਮੰਨ ਲਓ ਵੀ 20 ਐਮਲ ਲੱਗਦਾ ਪਸ਼ੂ ਦੇ ਚਮੜੀ 'ਚ ਲੱਗਦਾ ਇਹ ਚਮੜੀ ਚੱਕ ਕੇ ਠੀਕ ਹੈ ਮਾਸ 'ਚ ਨਹੀਂ ਲੱਗਦਾ ਚਮੜੀ 'ਚ ਲੱਗਦਾ ਇਹ ਤੇ ਉਹ ਸਾਰੇ ਇਨਫੈਕਸ਼ਨ ਹੋਰ ਵੀ ਇਨਫੈਕਸ਼ਨ ਹੁੰਦੇ ਆ ਜਿਹੜੇ ਉਹ ਵੀ ਸੈੱਟ ਹੋ ਜਾਂਦੇ ਇਹਦੇ ਨਾਲ ਨਹੀਂ ਤੇਰੀ ਕੋਸਟ ਕਿੰਨੀ ਕੁ ਹੁੰਦੀ ਹੈ ਇਹ ਲਗਭਗ ਕੋਸਟ ਇਹਦੀ 1900 ਰੁਪਏ ਦਾ ਆਪਾਂ ਨੂੰ ਮਿਲਿਆ ਸੀਗਾ ਜੇ ਤਾਂ ਪੂਰੀ ਵਾਇਲ ਲੈ ਲਈਏ ਫਿਰ ਤਾਂ ਆਪਣੇ 1500-1600 ਪਸ਼ੂ ਦਾ ਖਰਚਾ ਆਉਂਦਾ ਉਹ ਫਿਰ ਵਾਇਲ ਤਾਂ ਆਪਣੇ ਇੰਨੀ ਮਹਿੰਗੀ ਬਹੁਤ ਮਹਿੰਗੀ ਹੈ 10,000 ਦੇ ਲਗਭਗ ਜਾ ਵੜਦੀ ਹੈ ਠੀਕ ਹੈ ਜੀ 8,500-9,000 ਦੀ ਹੈ ਤੇ ਆਪਾਂ ਨੂੰ ਫਿਰ ਉਹ ਇੰਜੈਕਸ਼ਨ ਭਰ ਕੇ ਲਿਆਂਦਾ ਸੀਗਾ ਆਪਾਂ ਨੂੰ ਤਾਂ ਇੱਕ ਇੰਜੈਕਸ਼ਨ ਦੀ ਜ਼ਰੂਰਤ ਸੀਗੀ ਤੇ ਫਿਰ ਉਹ 1900 ਦਾ ਦਿੱਤਾ ਸੀ ਉਹਨੇ ਤੇ ਵਧੀਆ ਆਪਾਂ ਨੂੰ ਕੋਈ ਦਿੱਕਤ ਨਹੀਂ ਗੀ ਵੀ ਤੁਸੀਂ ਕਹਿੰਦੇ ਹੋ ਜਿਵੇਂ ਆਪਾਂ ਹੁਣ ਜੇਰ ਕਢਾ ਲੈਨੇ ਹਨਾ ਵੀ ਡਾਕਟਰ ਦਾ ਵੀ ਖਰਚਾ ਆ ਜਾਂਦਾ ਡਾਕਟਰ ਦਾ ਖਰਚਾ ਆ ਜਾਂਦਾ ਵੀ ਦੂਜਾ ਰਿਸਕ ਵੀ ਰਹਿੰਦਾ ਆਪਾਂ ਨੂੰ ਚਲੋ ਵੀ 1000 ਰੁਪਿਆ 7-800 ਰੁਪਿਆ ਡਾਕਟਰ ਲਊਗਾ ਡਾਕਟਰ ਫਿਰ ਵੀ ਇਹਦੇ ਐਂਟੀਬਾਇਟਿਕ 3 ਲੱਗਦੇ ਆ 3 ਐਂਟੀਬਾਇਟਿਕ ਲੱਗਦੇ ਤਾਂ 8-800 ਦੇ 700-800 ਦਾ ਘੱਟ ਐਂਟੀਬਾਇਟਿਕ ਨਹੀਂ ਹੁੰਦਾ ਚੰਗਾ ਨਹੀਂ ਹੁੰਦਾ 3 ਲੱਗੇ ਤਾਂ 7-21 ਹੋ ਗਿਆ 1000 ਰੁਪਿਆ ਡਾਕਟਰ ਦਾ ਹੋ ਗਿਆ ਫਿਰ ਚਲੋ ਉਹ ਤਾਂ ਆਪਾਂ ਇਹਦੇ ਵੀ ਰੱਖੀ ਹੋਊਗੀ ਅੰਦਰ ਦਵਾਈ ਭਰਦੇ ਆ ਜਿਹੜੀ ਉਹ ਤਾਂ ਸਫਾਈ ਵਾਲੀ ਇਹਦੇ ਵੀ ਭਰੀ ਹੈ ਤੇ ਉਹਦੇ ਵੀ ਭਰਨੀ ਪੈਂਦੀ ਹੈ ਬਾਅਦ 'ਚ ਭਰਨੀ ਪੈਂਦੀ ਉਹਦੇ ਵੀ ਭਰਨੀ ਪੈਂਦੀ ਹੈ ਪਰ ਫਿਰ ਵੀ ਇਹ ਉਹਦੇ ਨਾਲੋਂ ਸਸਤਾ ਰਹਿੰਦਾ ਤੇ ਨਾਲੇ ਪਸ਼ੂ ਨੂੰ ਦਿੱਕਤ ਨਹੀਂ ਆਉਂਦੀ ਤੇ ਨਾਲੇ ਪਸ਼ੂ ਦੁੱਧ ਵੀ ਨਹੀਂ ਸੁੱਕਦਾ ਦੁੱਧ ਵੀ ਨਹੀਂ ਕੋਈ ਫਰਕ ਨਹੀਂ ਪੈਂਦਾ ਕੋਈ ਫਰਕ ਨਹੀਂ ਪੈਂਦਾ ਉਵੇਂ ਤਾਂ ਆਪਾਂ ਦੇਖਿਆ ਵੀ ਪਸ਼ੂ ਦੁੱਧ ਨਹੀਂ ਘੱਟ ਜਾਂਦਾ ਹੁਣ ਆ ਪਿਛਲੇ ਕਿਹੜੇ ਇਸ ਗਾਂ ਦੇ ਜੇਰ ਨਹੀਂ ਪਈ ਪਿਛਲੇ ਕਿਹੜੇ ਜੇਰ ਵਾਲੀ ਜ਼ਿਆਦਾ ਸਮੱਸਿਆ ਆਈ ਸੀ ਸਾਡੇ ਅੱਛਾ ਇਸ ਗਾਂ ਦੇ ਜੇਰ ਨਹੀਂ ਪਈ ਤੇ ਇਹ 25 ਲੀਟਰ ਤੋਂ ਵਧੀ ਨਹੀਂ ਸੀਗੀ ਉਦੋਂ ਪਿਛਲੇ ਕਿਹੜੇ ਇਹਦੀ ਜੇਰ ਵਧੀ ਆਪੇ ਪੈ ਗਈ ਸੀਗੀ ਇਹ 30 ਲੀਟਰ ਦਿੱਤਾ ਇਹਨੇ ਤੇ ਪਿਛਲੇ ਕਿਹੜੇ ਜੇਰ ਨਹੀਂ ਪਈ ਤੇ 25 ਤੋਂ ਨਹੀਂ ਵਧੀ ਐਤਕੀ ਜੇਰ ਵੀ ਓਕੇ ਸਭ ਕੁਝ ਹੋ ਗਿਆ ਤੇ ਐਤਕੀ 30 ਲੀਟਰ ਦਿੱਤਾ ਇਸ ਗਾਂ ਨੇ ਦੁੱਧ ਨਹੀਂ ਜਿਹੜਾ ਆਪਣੇ ਹੁਣ ਜੇਰ ਵਾਲੀ ਸਮੱਸਿਆ ਇਹ ਕਾਹਦੇ ਕਿਉਂ ਆਉਂਦੀ ਹੈ ਇਹ ਪਸ਼ੂ ਨੂੰ ਇਹ ਕੋਈ ਕਈ ਵਾਰੀ ਕੀ ਹੁੰਦਾ ਨਾ ਜਿਵੇਂ ਮਤਲਬ ਮੌਸਮ ਦਾ ਵੀ ਹੋ ਜਾਂਦਾ ਕੁਝ ਕਈ ਜਿਵੇਂ ਆਪਾਂ ਨੂੰ ਦੱਸਦੇ ਆਪਾਂ ਨੂੰ ਤਾਂ ਪੂਰਾ ਤਜਰਬਾ ਆਪਾਂ ਵੀ ਨਹੀਂ ਕਹਿ ਸਕਦੇ ਕਿ ਪਸ਼ੂ ਕਹਿੰਦੇ ਠੰਡਾ ਠੰਡਾ ਹੁੰਦਾ ਪਰ ਕਈ ਵਾਰੀ ਜੇਰ ਦਾ ਹੀ ਕੋਈ ਪ੍ਰਕਾਰ ਬਣ ਜਾਂਦਾ ਕਈ ਪ੍ਰਕਾਰ ਦੀ ਹੁੰਦੀ ਹੈ ਜੇਰ ਇੱਕ ਗੰਢਾਈ ਵਾਲੀ ਹੁੰਦੀ ਉਹ ਤਾਂ ਵਹਿੰਦੀ ਪੈ ਜਾਂਦੀ ਹੈ ਵੀ ਜੇਰ ਦੇ ਵੀ ਕਈ ਪ੍ਰਕਾਰ ਹਾਂ 3-4 ਪ੍ਰਕਾਰ ਦੀ ਜੇਰ ਹੁੰਦੀ ਹੈ ਤੇ ਉਹ ਪਸ਼ੂ ਤੇ ਕਰਦਾ ਡਿਪੈਂਡ ਇਹਦੇ ਹੁਣ ਐਤਕੀ ਪੈ ਗਈ ਤੇ ਪਿਛਲੇ ਕਿਹੜੇ ਪਈ ਨਹੀਂ ਤੇ ਪਸ਼ੂ ਤਾਂ ਉਹੀ ਹੈ ਪਸ਼ੂ ਉਹੀ ਹੈ ਹਾਂ ਨਹੀਂ ਇਹ ਓਵੇਂ ਨਹੀਂ ਮੈਂ ਕਹਿ ਰਿਹਾ ਜਿਵੇਂ ਆਪਾਂ ਵੀ ਮੌਸਮ ਦੇ ਇਹ ਆਪਾਂ ਹੁਣ ਮੇਨ ਤੌਰ ਤੇ ਆਪਾਂ ਮੌਸਮ ਦੀ ਗੱਲ ਕਰਦੇ ਸੀ ਸ਼ੁਰੂ 'ਚ ਆਪਾਂ ਮੌਸਮ ਤੋਂ ਚੱਲੇ ਸੀ ਵੀ ਇਹ ਜੇਰ ਕੋਈ ਮੌਸਮ ਦਾ ਹੀ ਕਾਰਨ ਬਣਦਾ ਕਿ ਮੌਸਮ ਦਾ ਤਾਂ ਨਹੀਂ ਬਣਦਾ ਕੋਈ ਪਿਆ ਵੀ ਪਸ਼ੂਆਂ ਨੂੰ ਹੁਣ ਪੱਠੇ ਪੁੱਠੀ ਇਹ ਵੀ ਹੋ ਗਏ ਕੋਈ ਪਸ਼ੂ ਦੇ ਰੇ ਸਪਰੇ ਵਾਲੇ ਹਨਾ ਮੌਸਮ ਦਾ ਨਹੀਂ ਬਣਦਾ ਪਸ਼ੂ ਦੇ ਜਿਵੇਂ ਅੰਦਰ ਦਾ ਹੀ ਬਣਦਾ ਸਿਸਟਮ ਜਿਵੇਂ ਉਹ ਪਹਿਲਾਂ ਦੀ ਸਾਂਭ ਸੰਭਾਲ ਦਾ ਬਣਦਾ ਜਿਵੇਂ ਚੰਗਾ ਫੀਡ ਫੂਡ ਪਹਿਲਾਂ ਖਵਾਇਆ ਹੋਇਆ ਚੰਗੀ ਸਾਂਭ ਸੰਭਾਲ ਹੋਈ ਵੀ ਹੈ ਉਹ ਪਸ਼ੂ ਜੇਰ ਉਹਦੇ ਨਹੀਂ ਅੜਦੀ ਉਹਦੇ ਨਹੀਂ ਅੜਦੀ ਤੇ ਜਿਹਦੇ ਹੁਣ ਆਏ ਤਾਂ ਇਹਦੀ ਸਾਂਭ ਸੰਭਾਲ ਵੀ ਹੋਈ ਸੀ ਪਰ ਉਹ ਫਿਰ ਵੀ ਕੋਈ ਜਿਵੇਂ ਮੌਸਮ ਠੰਡਾ ਹੋਇਆ ਠੰਡੇ ਮੌਸਮ ਥੋੜ੍ਹਾ ਜਿਹਾ ਜੇਰ ਦੀ ਦਿੱਕਤ ਆਉਂਦੀ ਹੈ ਠੰਡੇ ਮੌਸਮ 'ਚ ਆਉਂਦੀ ਹੈ ਆਉਂਦੀ ਹੈ ਥੋੜ੍ਹੀ ਜਿਹੀ ਇਹ ਜਿਵੇਂ ਜਿੱਥੇ ਤੱਕ ਆਪਾਂ ਚੱਕ ਰਹੇ ਹਾਂ ਨਾ ਆਪਣਾ ਤਜਰਬਾ ਹਾਂ ਤੇ ਉਹ ਲੱਗਦਾ ਵੀ ਜਿਵੇਂ ਮੌਸਮ ਠੰਡਾ ਹੁੰਦਾ ਨਾ ਉਦੋਂ ਥੋੜ੍ਹੀ ਜਿਹੀ ਜੇਰ ਦੀ ਸਮੱਸਿਆ ਆਉਂਦੀ ਹੈ ਵੀ ਇਹ ਮੌਸਮ ਦਾ ਸਭ ਤੋਂ ਵੱਡਾ ਸਾਈਡ ਇਫੈਕਟ ਤੁਸੀਂ ਸਾਨੂੰ ਦੱਸ ਪੈਂਦਾ ਪਰ ਜਿਵੇਂ ਹੁਣ ਵੱਡੇ ਫਾਰਮਾਂ ਨਾਲ ਆਪਾਂ ਜਿਵੇਂ ਗੱਲਬਾਤ ਕਰਦੇ ਉਹਨਾਂ ਦੀ ਜੇਰ ਦੀ ਕੋਈ ਸਮੱਸਿਆ ਨਹੀਂ ਹੁੰਦੀਗੀ ਨਾ ਪਵੇ ਨਹੀਂ ਪੈਂਦੀ ਤਾਂ ਕੋਈ
खतरनाक होंगी सच्ची खतरनाक नहीं होंगी। पहली गल जो चंगी मतलब सांभ संभाल भी पशु खाता नहीं घाट कारण खाता पशु घाट कारण वे फार्म पूछा सी अंकल अपने भी सी दिल चे अच्छा। भी जे खा जाए तो पशु मर जाता अच्छा। वो नहीं मरता अच्छा भी ए अपने पिंड वाले लोगों के वहम ही चल रहा वहम ही है आप आखने जेर रह गई जेर रह गई जहर जहर हाँ जेर जहर नहीं होंगी जे जेर जहर हो गए तो नौ महीने पहला भी अंदर ही होंगी ए भी एक तो अपने आ वहम हो गया भी पशु जेर खा जूगा दूजा अपने आ हों भी आप कढ़ाई लीए जेर है ना भी पई नहीं जेर बन जूगा ये नहीं वहम आप ठीक है इनफेक्शन जरूर हों पर एड्डी गल नहीं होंगी जो इंजैक्शन ला दी तो कोई दिक्कत नहीं हूँ थोड़ा दसिया ना कोई दुते असर नहीं पा कुछ नहीं पाया कोई दिक्कत नहीं असं तो दो गावों का तजर्बा करके वेख लिया दोवे नहीं पी सी जेर एक अपने फार्म से एक तस्वीर ओलख के फार्म से ठीक है जी पर कोई दिक्कत नहीं आएगी जेर पैगी चलांगे थोनू लैके जाऊंगा मैं चलांगे आपां ते उत्थे भी आप वीडियो बनावांगे भाई दी नाले कुलदीप दी बनावांगे नाले उहदा कुलदीप दा फार्म विखावांगे ठीक ते 6वें नंबर ते आउणा बहुत वड्डी गल है उस भाई ने बहुत मेहनत करी 10 12 साल पूरा वड्डा मेला हुंदा मेरे हिसाब नाल इंडिया दा इंडिया लेवल दा मेला इंडिया लेवल दा मेला हां ते उत्थे 6वें नंबर ते आई 6वें नंबर ते आई 10 सालां च बंदे ने इन्नी मेहनत करके गां 6वें नंबर ते कढ़ी है ठीक है जी मुक्तसर साहिब तों पहले नंबर ते होगी ना जिला मुक्तसर तों पहले ते होगी ते लो जी अज आप बाई जी ने बहुत सोहनिया जानकारियां दित्तां बहुत वहम भी दूर किए हैं बिल्कुल जो भी आप मान डेयरी फार्म च आने आप कुछ ना कुछ नवी गल सीखने मिलती है बाकी बाई जी काम है मान लो भी जो आप करिए ना ते काम बहुत वधिया काम है बहुत वधिया चाहे जिमें शुरुआती टाइम च भौणा की थोड़ी जी बचत घट होंदी है क्यों बीमारियां बूरियां का प्रकोप कुछ आप नहीं हों पता नहीं होंगे गा ते बाकी हुण जिवें हुण वेखदे आ ना ते मैं ना नज़ारे आ वी घर दा घरे काम करी जांदे आ ते बाकी बचत भी हैगी है रोटी बच जांदे आ नाले घरदियां दा सहयोग हो जांदा है नाले घरे दा घरे घर दा घरे आ घरे काम लगे आ उहदे जवाकां दे नाल जुड़ के काम लगे वे आ बाकी लोग तां कहिंदे आ बजदा बुजदा नहीं जिहड़े ने कही जांदे आ कोई चक्कर नहीं आपां नहीं परवाह करदे दुनिया किसे पासे नहीं छड़दी पर आपां नहीं परवाह करी यार वाहिगुरु दा साथ चाहीदा ਉਹਦਾ ਹੈਗਾ ਸਾਥ ਲੱਗੇ ਪਏ ਕੋਈ ਚੱਕਰ ਨਹੀਂ ਯਾਰ ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਬਾਈ ਜੀ ਤੇ ਆਪਾਂ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੇ ਵੀ ਜਦੋਂ ਵੀ ਆਪਾਂ ਬਾਈ ਕੋਲੇ ਆਉਣੇ ਆ ਬਾਈ ਪਸ਼ੂਆਂ ਬਾਰੇ ਤਾਂ ਜਾਣਕਾਰੀ ਦਿੰਦਾ ਤੇ ਜ਼ਿੰਦਗੀ ਦੀਆਂ ਗੱਲਾਂ ਵੀ ਦੱਸ ਜਾਂਦਾ ਜਿਹੜੀਆਂ ਕਈ ਬੰਦਿਆਂ ਨੂੰ ਦਿਲ ਨੂੰ ਲੱਗ ਜਾਂਦੀਆਂ ਤੇ ਕਈਆਂ ਦੀ ਜ਼ਿੰਦਗੀ ਸੁਧਾਰ ਵੀ ਦਿੰਦੀਆਂ ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸ ਦਿੰਦਾ ਤੇ ਆਪਾਂ ਜਦੋਂ ਵੀ ਹੁਣ ਵੀ ਗਾਂ ਨੂੰ ਜਦੋਂ ਆਵਾਂਗੇ ਤੇ ਆਪਾਂ ਨੂੰ ਬਾਈ ਜਾਣਕਾਰੀਆਂ ਐਵੇਂ ਦਿੰਦੇ ਰਹਿਣਗੇ ਬਿਲਕੁਲ ਬਾਈ ਜੀ ਤੁਸੀਂ ਆਇਆ ਕਰੋ ਸਵਾਗਤ ਹੈ ਤੁਹਾਡਾ ਤੇ ਆਪਾਂ ਇਹੋ ਜਿਹੀਆਂ ਗੱਲਾਂ ਬਾਤਾਂ ਹੋਰ ਵੀ ਡੂੰਘੀਆਂ ਗੱਲਾਂ ਉਹ ਵੀ ਕਰਾਂਗੇ ਆਪਾਂ ਹਾਂਜੀ ਉਹ ਕਦੇ ਅੱਗੇ ਕਰਾਂਗੇ ਐ ਨਾ ਫਿਰ ਥੋੜਾ ਜਿਹਾ ਉਵੇਂ ਵੀ ਹੋ ਜਾਂਦਾ ਉਵੇਂ ਵੀ ਹੋ ਜਾਂਦਾ ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇੱਕ ਗੱਲ ਹੋਰ ਕਹਿਣਾ ਵਿੱਚੋਂ ਮੈਂ ਵੀ ਆਪਣਾ ਵੀ ਚੈਨਲ ਬਣਾ ਰੱਖਿਆ ਮਾਨ ਡੇਰੀ ਫਾਰਮ ਤੇਨ ਚੱਕ ਇਹ ਆਪਾਂ ਦਰਸ਼ਕਾਂ ਨੂੰ ਦੱਸਣ ਵਾਲੇ ਸੀਗੇ ਹਾਂ ਵੀ ਬਾਈ ਜੀ ਹੋਰਾਂ ਦਾ ਆਪਦਾ ਵੀ ਚੈਨਲ ਹੈਗਾ ਮਾਨ ਡੇਰੀ ਫਾਰਮ ਤੇਨ ਚੱਕ ਦੇ ਨਾਮ ਤੋਂ ਤੁਸੀਂ ਉੱਥੇ ਜਾ ਕੇ ਵੀ ਵਿਜ਼ਿਟ ਕਰ ਸਕਦੇ ਹੋ ਤੇ ਬਾਈ ਜੀ ਖੁਦ ਵੀ ਵੀਡੀਓ ਪਾਉਂਦੇ ਹੁੰਦੇ ਆ ਦੇਖਿਆ ਕਰੋ ਜ਼ਰੂਰ ਸਹਿਯੋਗ ਕਰਿਆ ਕਰੋ ਉਹ ਵੀ ਬਾਈ ਨਵਜੋਤ ਦੇ ਕਹਿਣ ਤੇ ਇਹ ਕਹਿੰਦਾ ਵੀ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ ਬਾਈ ਯਾਰ ਬੋਲਣ ਨੂੰ ਕਿੱਡੀ ਗੱਲ ਹੈ ਬੋਲਣ ਨੂੰ ਕਿੱਡੀ ਗੱਲ ਤੇ ਇਹ ਕੰਮ ਮਾੜਾ ਨਹੀਂ ਹੈ ਵਧੀਆ ਤੇ ਤੁਸੀਂ ਵੀ ਕਰ ਸਕਦੇ ਤੇ ਕਰੋ ਕਹਿੰਦਾ ਬਾਈ ਕਹਿੰਦਾ ਤੇ ਬਾਈ ਦਾ ਧੰਨਵਾਦ ਹੈ ਜਿਹੜੇ ਨੇ ਮਤਲਬ ਇਸ ਕੰਮ 'ਚ ਆਪਾਂ ਨੂੰ ਅੱਗੇ ਲਿਆਂਦਾ ਤੇ ਹੋਰ ਵੀ ਬਾਈ ਜਿਹੜਾ ਕੋਈ ਆਪਦਾ ਕੰਮ ਆਪਦਾ ਚਲਾ ਰਹੇ ਨਾ ਕੋਈ ਮਾੜਾ ਨਹੀਂ ਹੈ ਕਿਸੇ ਪਾਸੇ ਵੀ ਆ ਜੇ ਬੰਦਾ ਤੇ ਮਾੜਾ ਨਹੀਂ ਗਾ ਤੇ ਧੰਨਵਾਦ ਹੈ ਤੇਰਾ ਬਾਈ ਜਿਹਨੇ ਸਪੋਰਟ ਕੀਤੀ ਹੈ ਨਾ
ਜਦੋਂ ਜਿਹੜੇ ਰਾਹ ਤੇ ਚੱਲੀਏ ਉਦੋਂ ਪਤਾ ਲੱਗਦਾ ਹਨਾ, ਉਦੋਂ ਹੀ ਪਤਾ ਲੱਗਦਾ ਤੇ ਬਾਕੀ ਵਾਹਿਗੁਰੂ ਦੀ ਕਿਰਪਾ ਹੈ ਲੱਗੇ ਪਏ ਹਾਂ। ਤੇ ਆਪਣੇ ਦਰਸ਼ਕਾਂ ਨੂੰ ਕਹਿ ਦਿਓ ਬਾਈ ਥੋੜ੍ਹਾ ਜਿਹਾ ਵੀ ਵੀ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਬਾਕੀ ਦੂਜਾ ਜਿਹੜਾ ਕਰਨਾ ਉਹ ਤਾਂ ਕਰੀ ਜਾਣਾ, ਜਿਹੜਾ ਨੇ ਕਰਨਾ ਉਹਨਾਂ ਨੂੰ ਵੀ ਧੰਨਵਾਦ ਹੈ। ਵੀਡੀਓ ਦੇਖਣ ਤੇ ਕੋਈ ਟਾਈਮ ਨਹੀਂ ਲੱਗਦਾ, ਟਾਈਮ ਨਹੀਂ ਲੱਗਦਾ, ਸ਼ੇਅਰ ਕਰ ਦਿਆ ਕਰੋ ਤੇ ਸਪੋਰਟ ਕਰੋ ਬਾਈ ਦੀ, ਨਵਾਂ ਕੰਮ ਬਾਈ ਨੇ ਕਰਿਆ ਤੇ ਧੰਨਵਾਦ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।